वाहेगुरु जी का खालसा, वाहेगुरु जी की फतेह। उचेरी सिक्ख्या दे सिरमौर संस्था खालसा कॉलेज पटियाला नैक ए ग्रेड नाल नवाजत अटोनमस कॉलेज विखे असी सारिया का स्वागत करते हाँ। अज खालसा कॉलेज पटियाला का सालाना इनाम वंड समारोह बहुत उत्साह नाल मनाया जा रहा है, जिस विच साडे बहुत होनहार, मेहनती, उद्यमी अते दृढ़ हौसलों वाले विद्यार्थियों नूं इनाम दे के आशीर्वाद दिता जाएगा। इस मुबारक मौके पर असी तय दिलों स्वागत करते हाँ साडे मुख मेहमान माणयोग सरदार दर्शन सिंह जी धालीवाल जी का, जो कि मिलवॉकी USA विखे एक बहुत वड्डे एंटरप्रेन्योर हैं, दानी हैं, जिन्होंने अपनी सुहिरदता नाल अमेरिका विच पंजाब दा झंडा गड़िया होया है। पंजाबियत लई सिक्खी ने एक चानण मुनारा साडे मुख मेहमान जी। वेलकम सर एंड थैंक यू सो मच फॉर योर एनकरेजिंग प्रेजेंस। असी निघा स्वागत पेश करते हाँ साडे विशेष मेहमान माणयोग सरदार मुखविंदर सिंह जी चीना जी का, जो कि IG पटियाला रेंज का अहुदा संभाल रहे हैं। आप बहुत ही मेहनती सिरड़ी इंसान हैं अते साडे सारिया लई इंस्पीरेशन हैं। वेलकम सर एंड थैंक यू फॉर योर ह्यूजली मोटिवेटिंग प्रेजेंस। असी निघा स्वागत करते हाँ सरदार चरणजीत सिंह जी रखड़ा जी का, बहुत ही हरमन प्यारे शख्सियत, एक उभरे सोशल वर्कर। वेलकम सर। असी GIM नूं आखते हाँ सरदार तरविंदर सिंह जी ग्रोवर जी का, जो कि चेयरमैन अपोलो सीनियर सैकेंडरी स्कूल पटियाला है। वेलकम सर। असी तय दिनों स्वागत करते हाँ बाबा भुपिंदर सिंह जी का, जो कि स्पिरिचुअल सेंट हैं और जिन्होंने मन जिन्होंने बोल सुन के साडे मनां नूं अथाह शांति मिलती है। असी निघा स्वागत करते हाँ श्री संजीव शर्मा जी का, जो कि एक्स मेयर पटियाला हैं। थैंक यू सो मच सर। वेलकम। असी निघा स्वागत करते हैं सरदार सुरजीत सिंह जी रखड़ा जी का, जो कि एक बहुत सूझवान नेता हैं अते साडे लोकल मैनेजिंग कमेटी के ऑनरेरी सदर हैं। वेलकम सर एंड थैंक यू फॉर योर लीडरशिप, वैल्यूएबल लीडरशिप टू द कॉलेज ऑलवेज। असी हार्दिक स्वागत करते हाँ सरदार सतविंदर सिंह जी टौरा जी का, जो कि बहुत ही विजनरी अते अंकता पर्सनैलिटी हैं, मैंबर कॉलेज गवर्निंग बॉडी, जिन्हों की अगवाई साढ़े कॉलेज में हमेशा मिलती रहती है। थैंक यू सो मच सर फॉर योर वेरी इंटलैक्चुअल इनपुट्स। मैं अपने सारे स्टूडेंट्स का वेलकम करती हाँ जिन्हों की डिक्शनरी के इम्पॉसिबल नाम का वर्ड ही नहीं है, जिन्होंने कदे गिव अप नहीं किया, हमेशा अपने लक्ष्य वाल ध्यान रख के अगे वधे, एंड नाउ सी सक्सेस इज देयर्स। कॉन्ग्रेचुलेशन डियर स्टूडेंट्स। रिगार्ड्स टू प्रिंसिपल सर, फैकल्टी मैंबर्स। हुण मैं प्रिंसिपल सर नूं बेनती करदी हाँ कि वह साडे वर्सस मेहमानां नूं सत्कारित स्वागती चिन्ह रोब ऑफ ऑनर पेंट करके स्वागत कर। सब तो पहला साडे चीफ गेस्ट सरदार दर्शन सिंह जी धालीवाल, साडे विशेष मेहमान सरदार दर्शन सिंह जी धालीवाल। अगला रोब ऑफ ऑनर सरदार मुखविंदर सिंह जी चीना, साडे गेस्ट ऑफ ऑनर सरदार चरणजीत सिंह जी रखड़ा, साडे विशेष मेहमान सरदार तरविंदर सिंह जी ग्रोवर, साडे विशेष मेहमान बाबा भुपिंदर सिंह जी, साडे बहुत ही स्पेशल मेहमान। श्री संजीव शर्मा जी एक्स मेयर, सरदार सुरजीत सिंह जी रखड़ा साडे अपने, सरदार सतविंदर सिंह जी टौड़ा साडे बहुत ही हरमन प्यारे लीडर। थैंक यू सो मच सर फॉर एक्सेप्टिंग ऑनर फ्रॉम अस। हुण मैं प्रिंसिपल सर नूं मंच ते सद्दा दिंदी हाँ कि वह स्वागती शब्द अते कॉलेज की सालाना रिपोर्ट प्रस्तुत कर। अज के इस समागम के मुख मेहमान बहुत ही सत्कारयोग डॉक्टर दर्शन सिंह जी धालीवाल साहब, साढ़े विशेष मेहमान
ਸਰਦਾਰ ਮੁਖਵਿੰਦਰ ਸਿੰਘ ਜੀ ਛੀਨਾ ਆਈ ਜੀ ਪਟਿਆਲਾ ਰੇਂਜ ਸਾਡੇ ਵਿਸ਼ੇਸ਼ ਮਹਿਮਾਨ ਸਤਰਵਿੰਦਰ ਸਿੰਘ ਜੀ ਗਰੋਵਰ ਬਾਬਾ ਭੁਪਿੰਦਰ ਸਿੰਘ ਜੀ ਸਚਰਨਜੀਤ ਸਿੰਘ ਜੀ ਰੱਖੜਾ ਸ੍ਰੀ ਸੰਜੀਵ ਸ਼ਰਮਾ ਜੀ ਸਾਡੇ ਕਾਲਜ ਦੀ ਗਵਰਨਿੰਗ ਬਾਡੀ ਦੇ ਆਨਰੇਰੀ ਸਕੱਤਰ ਸਾਬਕਾ ਮੰਤਰੀ ਪੰਜਾਬ ਸਰਕਾਰ ਸਰਸਵਜੀਤ ਸਿੰਘ ਜੀ ਰੱਖੜਾ ਸਾਡੀ ਗਵਰਨਿੰਗ ਬਾਡੀ ਦੇ ਮੈਂਬਰ ਸਤਰਵਿੰਦਰ ਸਿੰਘ ਜੀ ਚੌੜਾ ਇਨਾਮ ਹਾਸਲ ਕਰਨ ਵਾਲੇ ਪਿਆਰੇ ਵਿਦਿਆਰਥੀ ਵਿਦਿਆਰਥੀਆਂ ਦੇ ਮਾਪੇ ਅਤੇ ਮੇਰੇ ਸਾਫ ਸਾਥੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਇਹਨਾਂ ਸਾਰੀਆਂ ਹੀ ਬਹੁਤ ਸਤਿਕਾਰਯੋਗ ਮੁਅੱਜ਼ਜ਼ ਸ਼ਖਸੀਅਤਾਂ ਨੂੰ ਖਾਲਸਾ ਕਾਲਜ ਪਟਿਆਲਾ ਵਿਖੇ ਤਸ਼ਰੀਫ ਲੈ ਕੇ ਆਉਣ 'ਤੇ ਜੀਆਂ ਨੂੰ ਕਹਿੰਦਾ ਹਾਂ, ਖੁਸ਼ਾਮਦੀ ਆਖਦਾ ਹਾਂ ਔਰ ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ ਹਾਂ। ਸਾਡੇ ਵਿਦਿਆਰਥੀਆਂ ਲਈ ਜਿਨ੍ਹਾਂ ਨੇ ਅੱਜ ਇਨਾਮ ਹਾਸਲ ਕਰਨੇ ਨੇ, ਇਹ ਬੜੇ ਮਾਣ ਔਰ ਫਖਰ ਵਾਲੀ ਗੱਲ ਹੋਵੇਗੀ ਕਿ ਸਾਡੇ ਦਰਮਿਆਨ ਮੁੱਖ ਮਹਿਮਾਨ ਵਜੋਂ ਉਹ ਸ਼ਖਸੀਅਤ ਜਿਸਨੇ ਨਾ ਕੇਵਲ ਹਿੰਦੁਸਤਾਨ ਦੇ ਵਿੱਚ ਬਲਕਿ ਦੁਨੀਆਂ ਦੇ ਸਭ ਤੋਂ ਤਾਕਤਵਰ ਦੁਨੀਆਂ ਦੇ ਸਭ ਤੋਂ ਵੱਡੇ ਮੁਲਕ ਅਮਰੀਕਾ ਦੇ ਵਿੱਚ ਜਾ ਕੇ ਪੰਜਾਬੀਅਤ ਦੀ ਪੰਜਾਬੀਆਂ ਦੀ ਸਿੱਖੀ ਦੀ ਅਜਿਹੀ ਪਹਿਚਾਣ ਬਣਾਈ ਜਿਸ ਨਾਲ ਸਮੁੱਚੀ ਕੌਮ ਸਮੁੱਚੇ ਸਮਾਜ ਦਾ ਸਿਰ ਫਖਰ ਦੇ ਨਾਲ ਉੱਚਾ ਹੁੰਦਾ ਹੈ। ਹਿਜ਼ ਅਮੰਗ ਦੋਸ ਵੈਰੀ ਵੈਰੀ ਫਿਊ ਇੰਡੀਅਨਸ ਜਿਨ੍ਹਾਂ ਦੀ ਅਮਰੀਕਾ ਦੇ ਰਾਸ਼ਟਰਪਤੀ ਦੇ ਦਫ਼ਤਰ ਦੇ ਵਿੱਚ ਵੀ ਸਿੱਧੀ ਐਕਸੈਸ ਹੈਗੀ ਹੈ, ਡਾਇਰੈਕਟ ਐਂਟਰੀ ਹੈਗੀ। ਇਟਸ ਐਨ ਆਨਰ ਫਾਰ ਆਲ ਆਫ ਅਸ, ਇਟਸ ਐਨ ਆਨਰ ਫਾਰ ਦਾ ਕਮਿਊਨਿਟੀ, ਇਟਸ ਐਨ ਆਨਰ ਫਾਰ ਦਾ ਸਟੇਟ, ਇਟਸ ਐਨ ਆਨਰ ਫਾਰ ਦਾ ਕੰਟਰੀ। ਇਹਨਾਂ ਦੀਆਂ ਏਡੀਆਂ ਵੱਡੀਆਂ ਸੇਵਾਵਾਂ ਨੂੰ ਦੇਖਦੇ ਹੋਏ ਭਾਰਤ ਸਰਕਾਰ ਵੱਲੋਂ ਇਹਨਾਂ ਨੂੰ ਪਿਛਲੇ ਸਮੇਂ ਦੇ ਵਿੱਚ ਰਾਸ਼ਟਰਪਤੀ ਵੱਲੋਂ ਵਿਸ਼ੇਸ਼ ਸਨਮਾਨ ਕੀਤਾ ਗਿਆ, ਜਿੱਥੇ ਇਹ ਫਿਲੈਂਥ੍ਰੋਪਿਸਟ ਨੇ, ਜਿੱਥੇ ਇਹ ਕਿਸੇ ਵੀ ਜੋ ਸਮਾਜਿਕ ਕਾਰਜ ਨੇ, ਜੋ ਧਾਰਮਿਕ ਕਾਰਜ ਨੇ, ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਦਾਨ ਕਰਦੇ ਨੇ, ਉੱਥੇ ਐਜੂਕੇਸ਼ਨ ਪ੍ਰਤੀ ਵੀ ਇਜ਼ ਅ ਵੈਰੀ ਵੈਰੀ ਕਮਿਟਡ ਫੈਲੋ। ਇਹਨਾਂ ਨੇ ਆਪਣੇ ਸਤਿਕਾਰਯੋਗ ਪਿਤਾ ਜੀ ਬਾਪੂ ਸਰਦਾਰ ਕਰਤਾਰ ਸਿੰਘ ਜੀ ਧਾਲੀਵਾਲ ਦੀ ਯਾਦ ਦੇ ਵਿੱਚ ਅਮੈਰੀਕਾ ਦੀ ਯੂਨੀਵਰਸਿਟੀ ਦੇ ਵਿੱਚ ਚੇਅਰ ਸਥਾਪਿਤ ਕੀਤੀ ਹੋਈ ਹੈ, ਜੋ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈਗੀ ਹੈ ਕਿ ਉੱਥੇ ਜਾ ਕੇ ਚੇਅਰ ਸਥਾਪਿਤ ਕਰਨਾ ਉਹਨਾਂ ਯੂਨੀਵਰਸਿਟੀਆਂ ਦੇ ਵਿੱਚ। ਐਂਡ ਦਾ ਚਾਂਸਲਰ ਆਫ ਦੈਟ ਯੂਨੀਵਰਸਿਟੀ 4-5 ਸਾਲ ਪਹਿਲਾਂ ਇਹਨਾਂ ਦੇ ਯਤਨਾਂ ਸਦਕਾ ਸਾਡੇ ਕਾਲਜ ਦੇ ਵਿੱਚ ਬਤੌਰ ਚੀਫ ਗੈਸਟ ਆਏ ਔਰ ਕਨਵੋਕੇਸ਼ਨ ਉਹਨਾਂ ਨੇ ਪ੍ਰਜ਼ਾਈਡ ਓਵਰ ਕੀਤਾ। ਸਾਡੇ ਵਿਸ਼ੇਸ਼ ਮਹਿਮਾਨ ਆਈ ਜੀ ਛੀਨਾ ਸਾਹਿਬ IPS, ਇਹ ਵੀ ਪਿਆਰੇ ਨੌਜਵਾਨ ਵਿਦਿਆਰਥੀਓ ਤੁਹਾਡੇ ਲਈ ਪ੍ਰੇਰਨਾ ਸਰੋਤ ਨੇ। ਤੇ ਹੁਣੇ ਗੱਲ ਸਾਂਝੀ ਕਰ ਰਹੇ ਸੀ, ਹੀ ਗੋਟ ਥਰੂ ਈਵਨ ਦਾ ਮੇਨਸ ਆਫ IAS, ਹੀ ਵਾਜ਼ ਦਾ ਗੋਲਡ ਮੈਡਲਿਸਟ ਆਫ ਗੁਰੂ ਨਾਨਕ ਦੇਵ ਯੂਨੀਵਰਸਿਟੀ। ਮਿਹਨਤ ਦੇ ਬਲਬੂਤੇ ਇਹ ਮੁਕਾਮ ਹਾਸਲ ਕੀਤਾ ਔਰ ਫਿਰ ਉਸਦੇ ਵਿੱਚ ਵਟ ਇਜ਼ ਮੋਰ ਰਿਕੁਆਇਰਡ, ਸਮਟਾਈਮਸ ਯੂ ਗੈਟ ਦਾ ਯੂ ਅਚੀਵ ਦਾ ਟਾਰਗੇਟਸ, ਪਰ ਉਹਨਾਂ ਅਹੁਦਿਆਂ ਦੇ ਉੱਤੇ ਬੈਠ ਕੇ ਵਿਰਾਜਮਾਨ ਹੋ ਕੇ ਉਹਨਾਂ ਨੂੰ ਡਿਗਨੀਫਾਈ ਕਰਨਾ, ਉਹਨਾਂ ਦੇ ਵਿੱਚ ਵਾਧਾ ਕਰਨਾ, ਇਹ ਵਿਰਲਿਆਂ ਦੇ ਹਿੱਸੇ ਆਉਂਦਾ। ਔਰ ਅੱਜ ਹੀ ਸਰਦਾਰ ਮੁਖਵਿੰਦਰ ਸਿੰਘ ਛੀਨਾ ਇਜ਼ ਵਨ ਆਫ ਦੈਮ, ਜਿਹਨਾਂ ਲੋਕਾਂ ਨੇ ਆਪਣੇ ਅਹੁਦੇ ਨਾਲ ਨਾ ਕੇਵਲ ਨਿਆਂ ਕੀਤਾ, ਜਸਟਿਸ ਕੀਤਾ, ਬਲਕਿ ਉਸ ਅਹੁਦੇ ਦੀ ਗਰਿਮਾ ਦੇ ਵਿੱਚ ਬਹੁਤ ਵਾਧਾ ਕੀਤਾ। ਸਾਡੇ ਦਰਮਿਆਨ ਸਾਡੀਆਂ ਸਾਰੀਆਂ ਹੀ ਬਾਕੀ ਸ਼ਖਸੀਅਤਾਂ ਆਪਣੇ ਆਪਣੇ ਖੇਤਰ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾ ਰਹੀਆਂ ਨੇ। ਧਾਲੀਵਾਲ ਸਾਹਿਬ ਸਾਡੇ ਕਾਲਜ ਦੇ ਪੁਰਾਣੇ ਵਿਦਿਆਰਥੀ ਵੀ ਰਹੇ ਨੇ, ਇੱਕ ਸਾਲ ਲਈ ਇਹ ਸਾਡੇ ਮੈਂਬਰ ਰਹੇ ਨੇ ਔਰ ਸਾਡੀ OSA ਦੇ ਇਹ ਮੰਗ ਜਿਹੜੇ ਬੈਨੀਫੈਕਟਰਸ ਨੇ ਉਹਨਾਂ ਦੇ ਵਿੱਚ ਵੀ ਇਹ ਸ਼ਾਮਲ ਨੇ। ਸਾਡੇ ਲਈ ਹੋਰ ਵੀ ਮਾਣ ਦੀ ਗੱਲ ਹੈ ਜੇ ਹੁਣ ਕੋਈ ਸਾਨੂੰ ਪੁੱਛੇ ਵੀ ਤੁਹਾਡੇ ਕਾਲਜ ਦੇ ਪੁਰਾਣੇ ਵਿਦਿਆਰਥੀ ਕਿੱਥੇ ਕਿੱਥੇ ਸੈਟਲ ਨੇ ਜੀ, ਤਾਂ ਅਸੀਂ ਬੜੇ ਫਖਰ ਨਾਲ ਕਹਿ ਸਕਦੇ ਹਾਂ ਕਿ ਸਾਡੇ ਇੱਕ ਪੁਰਾਣੇ ਵਿਦਿਆਰਥੀ ਨੇ ਅਮਰੀਕਾ ਦੇ ਵਿੱਚ ਖਾਲਸਾ ਕਾਲਜ ਦਾ ਝੰਡਾ ਗੱਡਿਆ ਹੋਇਆ ਹੈ। ਖਾਲਸਾ ਕਾਲਜ ਪਟਿਆਲਾ ਸਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਨਾਲ ਐਫੀਲੀਏਟਡ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਚੱਲ ਰਿਹਾ
उचेरी सिक्ख्या का अटोनोमस अदारा है सानू यूजीसी वालों कॉलेज विद पोटेंशियल फॉर एक्सेलेंस का स्टेटस मिलया है सानू नैक वालों लगातार दूसरी बार ए ग्रेड जिहड़ा है साडी एवैल्यूएशन दे विच प्राप्त होया है सानू डीबीटी जो गवर्नमेंट का बायोटेक्नोलॉजी का डिपार्टमेंट है उन्होंने वालों स्टाफ स्कीम साइंस डिपार्टमेंट्स लिए मिली हुई है साढ़े पास यूजीसी का जो इनोवेटिव कोर्सा की गल चली तो वी हैड द मास्टर ऑफ लीडरशिप डिवेलपमेंट जे गवर्नमेंट ऑफ इंडिया ने स्किल डिवेलपमेंट की स्कीम चलाई 2016 दे अलॉटड डी डी यू कौशल केंद्र दीनदयाल उपाध्याय कौशल केंद्र उन्होंने शुरू किए दे कॉल्ड फॉर द एप्लीकेशन फ्रॉम ऑल ओवर द कंट्री इंक्लूडिंग द कॉलेज एंड द यूनिवर्सिटीज अबाउट 730 एप्लीकेशन वर रिसीव्ड और देश के विच इस वेले भी सिर्फ 47 डी डी यू केंद्र चल रहे हैं एंड खालसा कॉलेज पटियाला इज वन ऑफ दैम वेयर इट इज वोकेशनल कोर्स अकैडमिक्स विच साढ़े बच्चों दियाँ बड़िया वधिया प्राप्तियां हो रही ने साढ़े बच्चे बाहर यूनिवर्सिटियां दे विच अच्छी डिग्रियां हासिल कर जा रहे हैं साढ़े कोलों जिहड़े जिहड़ा सी रोल ऑफ ऑनर दें साडी उहदी शर्त बड़ी सख्त है कि 90% तो उत्ते नंबर होने चाहिए है और फस्ट जिहड़ा आया होगा उस विद्यार्थी नूं रोल ऑफ ऑनर जिहड़ा दित्ता जांदा और मेरे ख्याल विच 34 स्टूडेंट्स इहो जिहे जिहड़े सामने आए ने दोज़ हू गॉट मोर दैन 9 CGPA along with the standing first in the institution ए अकैडमिक्स बारे ब्रीफ है जे मैं कल्चरल एक्टिविटी दी गल करा ता पिछले 15 साल तो लगातार खालसा कॉलेज पटियाला पटियाला जोन दा चैंपियन है खालसा कॉलेज पटियाला पंजाबी यूनिवर्सिटी दा चैंपियन है खालसा कॉलेज पटियाला ने जिहड़ियां नॉर्थ दी यूनिवर्सिटी दा मुकाबला हुंदा उहदे विच प्राप्तियां कीतियां और उस तो बाद आखिरी जिहड़ा मुकाबला रहिंदा उह समुच्चे देश दे 934 यूनिवर्सिटियां दा हुंदा है मैं ये गल बड़ी खुशी नाल सांझी कर रहा कि साढ़े विद्यार्थियों ने इस वरी प्राणा लगातार करते आ रहे हैं मैं सिर्फ इस वरी की प्राप्ति दस रहा कि साढ़े विद्यार्थियों ने अंग्रेजी गीत गाने दे विच सारे देश चो पहला स्थान हासिल किया अपने आप दे विच मनिया जाता कि साढ़े मालवे के इंस्टीट्यूशन ने साढ़े मालवे के पिंड तो आले दुआले के पिंड तो बहुत वधिया न्याणे आते हैं पर पिंड वाले जो अंग्रेजी बोलन लगते असं जो नेहरू कॉलेज मानसा च पढ़ते तो एक शब्द वरतते होंगे कि जी अंग्रेजी किमें आती है कहते जी आप हम चरी वांगू वढ़न लग गए सो साडे विद्यार्थी अंग्रेजी हम चरी वांगू वढ़ते हुए दे हैव गॉट द फर्स्ट पोजिशन गोल्ड मैडल इन द वैसटर्न सोंग एट द नैशनल लैवल क्लासीकल वोकल के भी साडा मैडल आया इस तरह फोक ऑर्केस्ट्रा के भी साडा जिहड़ा सी मैडल असीं हासिल किया म्यूजिक दे विच साडा अपना स्टूडियो हैगा स्टेट ऑफ द आर्ट स्टूडियो है मैं दावे नाल आख सकदा समुची स्टेट दे विच इहो जिहा स्टूडियो नहीं होना असीं लगातार अपने बच्चों इंस्टेड ऑफ ब्लेमिंग द मीडिया इंस्टेड ऑफ ब्लेमिंग द वट द कल्चर इज बीइंग सर्वड असीं आल्टरनेट कल्चर देने की जिहड़ी है कोशिश कर रहे हैं उहदे राहीं असीं विद्यार्थियों जिथे गुरबाणी दे नाल जुड़िया होया असीं कंप्लीट गुरु तेग बहादुर साहब दे 400 सवालों नूं समर्पित गुरु तेग बहादुर साहब की कंप्लीट बाणी गायन का प्रोजेक्ट लिया ਸਾਡੇ ਵਿਦਿਆਰਥੀ ਔਰ ਅਧਿਆਪਕਾਂ ਨੇ ਰਲ ਕੇ ਉਸ ਨੂੰ ਪੂਰਾ ਕੀਤਾ ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਦੇ 550 ਸਾਲਾਂ ਦੇ ਪ੍ਰੋਜੈਕਟ ਕੀਤਾ ਪਲੱਸ ਹੋਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਐਕਟੀਵਿਟੀਜ਼ ਨੇ ਉਹ ਸਾਡੇ ਵਿਦਿਆਰਥੀ ਲਗਾਤਾਰ ਕਰਦੇ ਰਹਿੰਦੇ ਨੇ ਅਸੀਂ ਕਿਰਤ ਕਲੱਬ ਇੱਥੇ ਬਣਾਇਆ ਹੋਇਆ ਹੈ ਜਿਹਦਾ ਮੁੱਖ ਮੋਟੋ ਜਿਹੜਾ ਹੈ ਕਿਰਤ ਕਰੋ ਨਾਮ ਜਪੋ ਵੰਡ ਛਕੋ ਦਾ ਜਿਹੜਾ ਉਸ ਮਾਡਲ ਦੇ ਉੱਤੇ ਗੁਰੂ ਨਾਨਕ ਸਾਹਿਬ ਦੇ ਉੱਤੇ ਬੱਚੇ ਕੰਮ ਕਰ ਰਹੇ ਨੇ ਜੇ ਮੈਂ ਸਪੋਰਟਸ ਦੀ ਗੱਲ ਕਰਾਂ ਤਾਂ ਸਪੋਰਟਸ ਦੇ ਵਿੱਚ ਆਏ ਸਾਲ ਸਾਡੇ 5 ਤੋਂ 7 ਵਿਦਿਆਰਥੀ ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਜਾਂਦੇ ਨੇ ਪਰਸੋਂ ਹੀ ਅਜੇ ਸਾਡੀ ਕਾਲਜ ਦੀ ਵਿਦਿਆਰਥਣ ਤਨਿਸ਼ਾ ਵਰਮਾ ਨੇ ਆਰਚਰੀ ਦੇ ਵਿੱਚ ਵਰਲਡ ਕੱਪ ਦੇ ਵਿੱਚ ਜਾ ਕੇ ਜਿਹੜਾ ਤਾਇਵਾਨ ਦੇ ਵਿੱਚ ਸਿਲਵਰ ਮੈਡਲ ਹਾਸਲ ਕੀਤਾ ਹੈ ਸਾਡੇ ਵਿਦਿਆਰਥੀ ਏਸ਼ੀਅਨ ਗੇਮਸ ਦੇ ਵਿੱਚ ਪ੍ਰਤੀਨਿਧਤਾ ਕਰ ਚੁੱਕੇ ਨੇ ਸਾਡੇ ਵਿਦਿਆਰਥੀ ਵੱਖ ਵੱਖ ਵਰਲਡ ਕੱਪਸ ਦੇ ਵਿੱਚ ਸਾਡੀ ਜਿਹੜੀ ਪ੍ਰਤੀਨਿਧਤਾ ਕਰ ਚੁੱਕੇ ਨੇ ਹੈਂਡਬਾਲ ਦੇ ਵਿੱਚ ਲਗਾਤਾਰ ਪਿਛਲੇ 15-16 ਸਾਲਾਂ ਤੋਂ ਸਾਡੀ ਜਿਹੜੀ ਟੀਮ ਹੈ ਉਹ ਨੈਸ਼ਨਲ ਲੈਵਲ ਦੀ ਚੈਂਪੀਅਨ ਚੱਲ ਰਹੀ ਹੈ ਔਰ ਵੱਖ ਵੱਖ ਹੋਰ ਗੇਮਾਂ ਦੇ ਵਿੱਚ ਸਾਡੇ ਵਿਦਿਆਰਥੀ ਜਿਹੜੇ ਨੇ ਹਿੱਸਾ ਲੈ ਰਹੇ ਨੇ ਉਸ ਤੋਂ ਬਾਅਦ NCC ਦੇ ਵਿੱਚ ਸਾਡੇ ਵਿਦਿਆਰਥੀਆਂ ਨੇ ਇਸੇ ਸਾਲ ਦੀ ਸਿਰਫ ਮੈਂ ਦੱਸ ਰਿਹਾ ਬਰੀਫ ਦੇ ਵਿੱਚ ਸਾਡੇ 2 ਵਿਦਿਆਰਥੀਆਂ ਨੇ ਰਿਪਬਲਿਕ ਡੇ ਪਰੇਡ ਦੇ ਵਿੱਚ ਹਿੱਸਾ ਲਿਆ ਜਿਹਦੀ ਪ੍ਰਾਈਮ ਮਿਨਿਸਟਰ ਨੂੰ ਜਿਹਨਾਂ ਨੇ ਜਾ ਕੇ ਸਲੂਟ ਕੀਤਾ ਸਾਡੇ ਵਿਦਿਆਰਥੀ ਉਹਦੇ ਵਿੱਚ ਸੀ NSS ਦੇ ਵਿੱਚ ਸਾਡਾ ਕਾਲਜ ਯੂਨੀਵਰਸਿਟੀ ਦਾ ਬੈਸਟ ਕਾਲਜ ਜਿਹੜਾ ਸੀ ਡਿਕਲੇਅਰ ਕੀਤਾ ਗਿਆ ਇਸ ਤੋਂ ਇਲਾਵਾ ਨਿਰੰਤਰ ਗਤੀਵਿਧੀਆਂ ਲਗਾਤਾਰ ਚੱਲਦੀਆਂ ਨੇ ਵੀ ਹੈਵ ਮੈਨੀ ਸੋਸਾਇਟੀਜ਼ ਮੈਨੀ ਕਲੱਬਸ ਮੈਨੀ ਐਸੋਸੀਏਸ਼ਨ ਜਿਹੜੇ ਲਗਾਤਾਰ ਕੰਮ ਕਰ ਰਹੇ ਨੇ ਨਿਰੰਤਰ ਕੰਮ ਚੱਲ ਰਿਹਾ ਹੈ ਸਾਡਾ ਟੀਚਰ ਸਾਡੇ ਸਟਾਫ ਦਾ ਟੀਚਰ ਸਾਡੇ ਸਟਾਫ ਦੀ ਕਮਿਟਮੈਂਟ ਐਂਡ ਡੈਡੀਕੇਸ਼ਨ ਉਹ ਇੰਨੀ ਕੁ ਹੈ
ਕਿ ਆਲਵੇਸ ਮੀਨ ਆਰ ਬਿਜ਼ਨਸ ਐਂਡ ਵੀ ਮੀਨ ਦਾ ਬਿਜ਼ਨਸ ਅਸੀਂ ਬਹੁਤ ਜ਼ਿਆਦਾ ਹੋਰ ਕੋਈ ਲੰਮੇ ਚੌੜੇ ਕੰਮਾਂ ਦੀ ਬਜਾਏ ਕਈ ਵਾਰੀ ਤਾਂ ਅਸੀਂ ਸਾਰੀਆਂ ਫਾਰਮੈਲਿਟੀਜ਼ ਨੂੰ ਮੁਕਤ ਕਰਕੇ ਅਸੀਂ ਸਿੱਧੇ ਤੌਰ ਤੇ ਸਮਾਗਮ 'ਚ ਜਾਂਦੇ ਹਾਂ ਸਮਾਗਮ ਸ਼ੁਰੂ ਕਰਦੇ ਹਾਂ ਔਰ ਸਮਾਗਮ ਖਤਮ ਕਰਕੇ ਆ ਜਾਂਦੇ ਹਾਂ ਸੋ ਦਿਸ ਇਜ਼ ਸਮਥਿੰਗ ਬਰੀਫ ਅਬਾਊਟ ਖਾਲਸਾ ਕਾਲਜ ਪਟਿਆਲਾ ਸਾਡੇ ਮਾਨਯੋਗ ਸਕੱਤਰ ਸਾਹਿਬ ਸਾ ਸੁਰਜੀਤ ਸਿੰਘ ਜੀ ਰੱਖੜਾ ਸਾਹਿਬ ਔਰ ਸਤਿੰਦਰ ਸਿੰਘ ਜੀ ਟੋੜਾ ਸਾਹਿਬ ਜਿਹੜੇ ਮੈਂਬਰ ਗਵਰਨਿੰਗ ਬਾਡੀ ਨੇ ਹਮੇਸ਼ਾ ਹੀ ਇਹ ਕਾਲਜ ਦੀ ਤਰੱਕੀ ਲਈ ਯਤਨਸ਼ੀਲ ਨੇ ਸਾਡੀ ਮੈਨੇਜਮੈਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਕੱਤਰ ਦੇ ਆਰ ਆਲਵੇਸ ਸਪੋਰਟਿਵ ਐਂਡ ਕੋਆਪਰੇਟਿਵ ਸੋ ਲਗਾਤਾਰ ਲੱਗੇ ਹੋਏ ਹਾਂ ਜੋ ਕੁਝ ਅਚੀਵ ਕੀਤਾ ਬਹੁਤ ਥੋੜਾ ਹੈ ਯਤਨ ਨਿਰੰਤਰ ਜਾਰੀ ਹਨ ਔਰ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ 5 10 15 20 ਸਾਲਾਂ ਦੇ ਵਿੱਚ ਕਿਉਂਕਿ ਇੰਸਟੀਟਿਊਸ਼ਨਸ ਨੂੰ ਬਿਲਡ ਕਰਨ ਲਈ ਵੀ ਵੀ ਟੇਕ ਏ ਲੌਂਗ ਟਰਮ ਨੇ ਔਰ ਇਟਸ ਏ ਲੌਂਗ ਟਰਮ ਪਲਾਨ ਜਿਹਦੇ ਵਿੱਚ ਇੰਸਟੀਟਿਊਸ਼ਨਸ ਜਾ ਕੇ ਐਸਟੈਬਲਿਸ਼ ਹੁੰਦੀਆਂ ਨੇ ਸਾਡਾ ਮਨਸ਼ਾ ਸਾਡੀ ਆਸ਼ਾ ਸਾਡੀ ਸੋਚ ਸਾਡੇ ਸੁਪਨੇ ਇਹ ਨੇ ਕਿ ਅਸੀਂ ਇਸ ਸੰਸਥਾ ਨੂੰ ਦੇਸ਼ ਦੀ ਇਕਨਾਮੀ ਸੰਸਥਾ ਬਣਾਈਏ ਉਹਦੇ ਵਿੱਚ ਸਾਰੇ ਅਸੀਂ ਯਤਨਸ਼ੀਲ ਹਾਂ ਵਾਹਿਗੁਰੂ ਮਿਹਰ ਕਰੇ ਉਹਦੀ ਕਿਰਪਾ ਬਣੀ ਰਹੇ ਕਿ ਇਹ ਸੰਸਥਾ ਇਸ ਰੂਪ ਦੇ ਵਿੱਚ ਅੱਗੇ ਬਣ ਕੇ ਸਭ ਦੇ ਸਾਹਮਣੇ ਆਵੇ ਇੱਕ ਵਾਰ ਫਿਰ ਮੈਂ ਆਪ ਸਭ ਜੀ ਦਾ ਕਾਲਜ ਦੇ ਵਿੱਚ ਤਸ਼ਰੀਫ ਲੈ ਕੇ ਆਉਣ ਤੇ ਸਵਾਗਤ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਮਾਨਯੋਗ ਮੁੱਖ ਮਹਿਮਾਨ ਜੀ ਮੈਂ ਤੁਹਾਡੇ ਸਾਹਮਣੇ ਐਮਐਸਸੀ ਫੈਸ਼ਨ ਡਿਜ਼ਾਈਨਿੰਗ ਐਂਡ ਟੈਕਨੋਲੋਜੀ ਪਾਰਟ 2 ਦੇ ਵਿਦਿਆਰਥਨ ਰਣਦੀਪ ਕੌਰ ਨੂੰ ਪੇਸ਼ ਕਰਨ ਜਾ ਰਹੀ ਹਾਂ ਇਸ ਵਿਦਿਆਰਥਨ ਵੱਲੋਂ ਹਿਊਮੈਨਿਟੀ ਸਟ੍ਰੀਮ ਵਿੱਚ ਬੈਸਟ ਪਰਫਾਰਮੈਂਸ ਦੇਣ ਕਾਰਨ ਕਾਲਜ ਵੱਲੋਂ ਇਸ ਵਿਦਿਆਰਥਨ ਨੂੰ ਮਾਤਾ ਗੰਗਾ ਬੈਸਟ ਪਰਫਾਰਮੈਂਸ ਅਵਾਰਡ ਨਾਲ ਨਵਾਜਿਆ ਜਾ ਰਿਹਾ ਹੈ ਇਸ ਵਿਦਿਆਰਥਨ ਨੂੰ ਕਾਲਜ ਵੱਲੋਂ ₹3100 ਅਤੇ ਸਰਟੀਫਿਕੇਟ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ ਹੁਣ ਮੈਂ ਤੁਹਾਡੇ ਸਾਹਮਣੇ ਬੀਐਸਸੀ ਆਨਰਸ ਮੈਥਮੈਟਿਕਸ ਪਾਰਟ 3 ਦੇ ਵਿਦਿਆਰਥਨ ਹਰਪ੍ਰੀਤ ਕੌਰ ਨੂੰ ਪੇਸ਼ ਕਰਨ ਜਾ ਰਹੀ ਹਾਂ ਇਸ ਵਿਦਿਆਰਥਨ ਵੱਲੋਂ ਸਾਇੰਸ ਸਟ੍ਰੀਮ ਵਿੱਚ ਬੈਸਟ ਪਰਫਾਰਮੈਂਸ ਦੇਣ ਲਈ ਕਾਲਜ ਵੱਲੋਂ ਉਸ ਨੂੰ ਮਾਤਾ ਸਾਹਿਬ ਕੌਰ ਬੈਸਟ ਪਰਫਾਰਮੈਂਸ ਅਵਾਰਡ ਨਾਲ ਨਵਾਜਿਆ ਜਾ ਰਿਹਾ ਹੈ ਇਸ ਵਿਦਿਆਰਥਨ ਨੂੰ ਕਾਲਜ ਵੱਲੋਂ ₹3100 ਅਤੇ ਸਰਟੀਫਿਕੇਟ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ ਮਹਿਮਾਨ ਜੀ ਮੈਂ ਆਪ ਜੀ ਦੇ ਸਾਹਮਣੇ ਬੀਕੌਮ ਪਾਰਟ 3 ਦੇ ਵਿਦਿਆਰਥਨ ਨਵਨੀਤ ਕੌਰ ਨੂੰ ਪੇਸ਼ ਕਰਨ ਜਾ ਰਹੀ ਹਾਂ ਇਸ ਵਿਦਿਆਰਥਨ ਨੂੰ ਕਾਮਰਸ ਐਂਡ ਮੈਨੇਜਮੈਂਟ ਸਟ੍ਰੀਮ ਵਿੱਚ ਬੈਸਟ ਪਰਫਾਰਮੈਂਸ ਦੇਣ ਲਈ ਕਾਲਜ ਦੁਆਰਾ ਮਾਤਾ ਕੀਵੀ ਬੈਸਟ ਪਰਫਾਰਮੈਂਸ ਅਵਾਰਡ ਨਾਲ ਨਵਾਜਿਆ ਜਾ ਰਿਹਾ ਹੈ ਇਸ ਵਿਦਿਆਰਥਨ ਨੂੰ ਕਾਲਜ ਵੱਲੋਂ ₹3100 ਅਤੇ ਸਰਟੀਫਿਕੇਟ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ ਐਮਐਸਸੀ ਆਈਟੀ ਪਾਰਟ 2 ਦੇ ਵਿਦਿਆਰਥਨ ਜਸ਼ਨਦੀਪ ਕੌਰ ਨੂੰ ਪੇਸ਼ ਕਰਨ ਜਾ ਰਹੀ ਹਾਂ ਇਸ ਵਿਦਿਆਰਥਨ ਦੁਆਰਾ ਕੰਪਿਊਟਰ ਸਾਇੰਸ ਸਟ੍ਰੀਮ ਵਿੱਚ ਬੈਸਟ ਪਰਫਾਰਮੈਂਸ ਦੇਣ ਲਈ ਕਾਲਜ ਵੱਲੋਂ ਉਸ ਨੂੰ ਮਾਤਾ ਸੁਲਖਨੀ ਬੈਸਟ ਪਰਫਾਰਮੈਂਸ ਅਵਾਰਡ ਨਾਲ ਨਵਾਜਿਆ ਜਾ ਰਿਹਾ ਹੈ ਕਾਲਜ ਵੱਲੋਂ ₹3100 ਔਰ ਸਰਟੀਫਿਕੇਟ ਬੀਐਸਸੀ ਆਨਰਸ ਮੈਥਮੈਟਿਕਸ ਪਾਰਟ 2 ਦੇ ਵਿਦਿਆਰਥਨ ਗੁਰਮਨਜੋਤ ਕੌਰ ਨੂੰ ਪੇਸ਼ ਕਰ ਰਹੀ ਹਾਂ ਜਿਸ ਨੂੰ ਕਾਲਜ ਦੀ ਓਵਰਆਲ ਬੈਸਟ ਗਰਲ ਸਟੂਡੈਂਟ ਵੱਲੋਂ ਮਾਤਾ ਗੁਜਰੀ ਅਵਾਰਡ ਆਫ ਐਕਸਲੈਂਸ ਨਾਲ ਨਵਾਜਿਆ ਜਾ ਰਿਹਾ ਹੈ ਇਸ ਵਿਦਿਆਰਥੀ ਨੂੰ ਅਕੈਡਮਿਕ ਖੇਤਰ ਵਿੱਚ ਉੱਚ ਪ੍ਰਾਪਤੀਆਂ ਕੀਤੀਆਂ ਹਨ ਇਸ ਨੂੰ ₹5100 ਅਤੇ ਸਰਟੀਫਿਕੇਟ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ
ਸਾਰਾ ਗੱਲ ਪਟਿਆਲਾ ਦੇ ਐਨੂਅਲ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਦੇ ਚੀਫ ਗੈਸਟ ਸਰਦਾਰ ਦਰਸ਼ਨ ਸਿੰਘ ਧਾਰੀਵਾਲ ਐਮੀਨੈਂਟ ਬਿਜ਼ਨਸਮੈਨ ਆਫ US ਉਹਨਾਂ ਦੇ ਬ੍ਰਦਰ ਸਾਹਿਬ ਸੁਰਜੀਤ ਸਿੰਘ ਰੱਖੜਾ ਆਨਰੇਰੀ ਸੈਕਟਰੀ ਮੈਨੇਜਮੈਂਟ ਕਮੇਟੀ ਉਹਨਾਂ ਦੇ ਥਰਡ ਬ੍ਰਦਰ ਸਾਹਿਬ ਚਰਨਜੀਤ ਸਿੰਘ ਰੱਖੜਾ ਜਦੋਂ ਮੈਂ ਤਿੰਨਾਂ ਨੂੰ ਬੈਠੇ ਦੇਖਦਾ ਤੇ ਮੇਰਾ ਦਿਲ ਕਰਦਾ ਸਮਾਰਟ ਸਰਦਾਰ ਦਾ ਟਾਈਟਲ ਦੇਣਾ ਚਾਹੀਦਾ ਇਹਨਾਂ ਨੂੰ ਬਾਬਾ ਭਵਿੰਦਰ ਸਿੰਘ ਜੀ ਸਾਡੇ ਐਕਸਪੀਅਰ ਪਟਿਆਲਾ ਸੰਜੀਵ ਸ਼ਰਮਾ ਜੀ ਟੋੜਾ ਸਾਹਿਬ ਮੈਂਬਰ ਗਵਰਨਿੰਗ ਕੌਂਸਲ ਸਰਦਾਰ ਧਰਮਿੰਦਰ ਸਿੰਘ ਪ੍ਰਿੰਸੀਪਲ ਆਫਿਸ ਡਿਸਟਿੰਗੁਇਸ਼ ਕਾਲਜ ਫੈਕਲਟੀ ਮੈਂਬਰਸ ਐਂਡ ਮਾਈ ਡੀਅਰ ਸਟੂਡੈਂਟਸ ਐਨੂਅਲ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਦੀ ਇੰਤਜ਼ਾਰ ਰਹਿੰਦੀ ਹੈ ਸਾਰੇ ਬੱਚਿਆਂ ਨੂੰ ਜਿਨ੍ਹਾਂ ਨੇ ਪੋਜੀਸ਼ਨਸ ਵਿਨ ਕੀਤੀਆਂ ਹੁੰਦੀਆਂ ਕਿ ਕਦੋਂ ਕਾਲਜ ਔਰਗਨਾਈਜ਼ ਕਰੇਗਾ ਅਤੇ ਕਦੋਂ ਸਾਨੂੰ ਪ੍ਰਾਈਜ਼ ਮਿਲਣਗੇ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਬੱਚਿਓ ਜ਼ਿੰਦਗੀ ਦੇ ਪੜਾਅ ਦੇ ਚਾਰ ਪਹਿਲੂ ਨੇ ਫਸਟ ਇਜ਼ ਫੈਮਿਲੀ ਜਦੋਂ ਬੱਚਾ ਇਨਫੈਕਟ ਤੋਂ ਚਾਈਲਡ ਬਣਦਾ ਹੈ ਫਸਟ ਪਲੇਸ ਆਫ ਐਜੂਕੇਸ਼ਨ ਮਾਂ ਬਾਪ ਨੇ ਤੁਹਾਨੂੰ ਕੁਝ ਚੀਜ਼ਾਂ ਸਿਖਾਉਣੀਆਂ ਸੈਕਿੰਡ ਈਅਰ ਸਕੂਲ ਥਰਡ ਇਜ਼ ਕਾਲਜ ਐਂਡ ਫੋਰਥ ਯੂਨੀਵਰਸਿਟੀ ਤੁਸੀਂ ਥਰਡ ਫੇਸ ਆਫ ਐਜੂਕੇਸ਼ਨ ਦੇ ਹੋ ਵਿੱਚੋ ਕਾਲਜ ਦੇ ਵਿੱਚ ਤੁਹਾਡੀ ਓਵਰਆਲ ਫਿਜ਼ੀਕਲ ਮੈਂਟਲ ਅਤੇ ਇੰਟਲੈਕਚੁਅਲ ਪਰਸਨੈਲਿਟੀ ਦੀ ਡਿਵੈਲਪਮੈਂਟ ਹੋ ਰਹੀ ਹੈ ਇਸ ਟਾਈਮ ਦੇ ਵਿੱਚ ਤੁਸੀਂ ਹਾਈ ਮੋਰਲ ਵੈਲਿਊਸ ਔਰ ਹਾਈ ਫਿਜ਼ੀਕਲ ਐਜੂਕੇਸ਼ਨ ਐਂਡ ਇੰਟਲੈਕਚੁਅਲ ਸਟੈਂਡਰਡਸ ਜਿਹੜੇ ਆ ਉਹ ਆਪਣੇ ਅੰਦਰ ਪੈਦਾ ਕਰਦੇ ਆ ਟੁਮਾਰੋ ਜਦੋਂ ਤੁਸੀਂ ਇੱਥੋਂ ਪਾਸ ਆਊਟ ਹੋ ਕੇ ਜਾਣਾ ਹੈ ਯੂ ਮੇ ਗੋ ਟੂ ਐਨੀ ਯੂਨੀਵਰਸਿਟੀ ਇਨ ਇੰਡੀਆ ਔਰ ਯੂ ਮੇ ਗੋ ਟੂ ਐਨੀ ਯੂਨੀਵਰਸਿਟੀ ਐਨੀਵੇਅਰ ਇਨ ਦੀ ਵਰਲਡ ਤੁਹਾਡੇ ਟੀਚਰਸ ਅਤੇ ਮਾਪਿਆਂ ਨੂੰ ਇੰਨਾ ਕੰਫੀਡੈਂਸ ਹੋਣਾ ਚਾਹੀਦਾ ਹੈ ਕਿ ਇਹ ਬੱਚੇ ਦੇ ਵਿੱਚ ਐਕਸੈਲ ਉਹਨਾਂ ਨੂੰ ਕਿਸੇ ਕਿਸਮ ਦਾ ਬੱਚਿਆਂ ਦੇ ਫਿਕਰ ਨਹੀਂ ਹੋਣਾ ਚਾਹੀਦਾ ਤੁਹਾਡਾ ਲੈਵਲ ਆਫ ਕੰਫੀਡੈਂਸ ਤੁਹਾਡਾ ਇੰਟਲੈਕਟ ਤੁਹਾਡੇ ਹਾਈ ਮੋਰਲ ਗਰਾਊਂਡਸ ਤੁਹਾਡੇ ਐਟੀਕੇਟਸ ਐਂਡ ਮੈਨਰਸ ਉਹ ਹਾਈ ਸਟੈਂਡਰਡ ਦੇ ਹੋਣੇ ਚਾਹੀਦੇ ਆ ਤਾਂ ਹੀ ਤੁਹਾਡਾ ਜਿਹੜਾ ਇੰਸਟੀਟਿਊਸ਼ਨ ਹੈ ਉਹ ਤੁਹਾਡੇ ਦੇ ਪ੍ਰਾਈਡ ਫੀਲ ਕਰੂਗਾ ਦੇਖੋ ਇਹ ਪੰਜਾਬ ਜਿਸਨੇ ਬੈਸਟ ਫਾਰਮਰਸ ਅਤੇ ਬੈਸਟ ਸੋਲਜਰਸ ਪ੍ਰੋਡਿਊਸ ਕੀਤੇ ਮੁਲਕ ਦੇ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਜੀ ਨੇ ਪੰਜਾਬ ਦੇ ਵਿੱਚ ਟਾਈਟਲ ਦਿੱਤਾ ਸੀ ਜੈ ਜਵਾਨ ਅਤੇ ਜੈ ਕਿਸਾਨ ਬਿਕਾਜ਼ ਵੀ ਪ੍ਰੋਡਿਊਸ ਦੀ ਬੈਸਟ ਫਾਰਮਰਸ ਐਂਡ ਦ ਬੈਸਟ ਸੋਲਜਰਸ ਇਨ ਦਾ ਕੰਟਰੀ ਪੰਜਾਬ ਦੀ ਕਿਸੇ ਵੇਲੇ ਨੰਬਰ ਵਨ ਪੋਜੀਸ਼ਨ ਸੀ ਹੁਣ ਉਹ ਡਾਊਨਗ੍ਰੇਡ ਹੋ ਕੇ ਪਿੱਛੇ ਚਲੀ ਗਈ ਹੈ ਜਿਸ ਪੰਜਾਬ ਤੇ ਸਾਰਾ ਹਿੰਦੁਸਤਾਨ ਪ੍ਰਾਊਡ ਐਂਡ ਪ੍ਰਾਈਡ ਫੀਲ ਕਰਦਾ ਸੀ ਹੁਣ ਸਾਡੇ ਦੇ ਗਾਣੇ ਪਾਉਣ ਲੱਗ ਗਏ ਮੁੰਡਾ ਸ਼ਹਿਰ ਵਿੱਚ ਜਾ ਕੇ ਸ਼ਹਿਰੀ ਹੋ ਗਿਆ ਪੰਜਾ ਦਰਿਆਵਾਂ ਦਾ ਪਾਣੀ ਜਾਰੀ ਹੋ ਗਿਆ ਉੜਤਾ ਪੰਜਾਬ ਮੂਵੀਜ਼ ਬਣਨ ਲੱਗ ਗਈਆਂ ਲੋਕ ਸਾਨੂੰ ਡਰਕੀ ਕਹਿਣ ਲੱਗ ਗਏ ਲੇਕਿਨ ਮੈਂ ਸਮਝਦਾ ਕਿ ਪੰਜਾਬ ਬਹੁਤ ਮੁਸ਼ਕਿਲ ਹਾਲਾਤਾਂ 'ਚ ਨਿਕਲਿਆ ਪੰਜਾਬੀਆਂ ਨੂੰ ਕੋਈ ਦਬਾ ਨਹੀਂ ਸਕਦਾ ਸਾਡੇ 'ਤੇ ਬਹੁਤ ਔਖੇ ਟਾਈਮ ਆਏ ਹੁਣ ਵੀ ਦੁਬਾਰਾ ਪੰਜਾਬ ਇਸ ਸਾਰੇ ਡਿਫੀਕਲਟ ਟਾਈਮ 'ਚੋਂ ਬਾਹਰ ਨਿਕਲ ਕੇ ਅਗੇਨ ਇੱਕ ਰੰਗਲਾ ਪੰਜਾਬ ਦੀ ਸਿਰਜਣਾ ਹੋਏਗੀ ਔਰ ਤੁਸੀਂ ਆਲ ਆਫ ਯੂ ਆਰ ਦਾ ਫਿਊਚਰ ਆਫ ਰੰਗਲਾ ਪੰਜਾਬ ਤੁਸੀਂ ਇੱਕ ਨਰਸਰੀ ਹੋ ਇੱਕ ਪਲੇਟਫਾਰਮ ਹੋ ਜਿਹਨੇ ਕੱਲ੍ਹ ਦੇ ਫਿਊਚਰ ਪੰਜਾਬ ਅਤੇ ਫਿਊਚਰ ਹਿੰਦੁਸਤਾਨ ਦੀ ਸਿਰਜਣਾ ਕਰਨੀ ਹੈ ਮੈਂ ਨਹੀਂ ਸਮਝਦਾ ਦਿਨ ਦੂਰ ਹੈ ਕਿ ਪੰਜਾਬ ਵਿਲ ਅਚੀਵ ਇਟਸ ਓਲਡ ਗਲੋਰੀ ਆਫ ਨੰਬਰ ਵਨ ਪੋਜੀਸ਼ਨ ਇਨ ਐਵਰੀ ਫੀਲਡ ਵੈਦਰ ਆਰਮੀ ਦੇ ਵਿੱਚ ਸੋਲਜਰਸ ਵੈਦਰ ਦੀ ਬੈਸਟ ਫਾਰਮਰਸ ਵੈਦਰ ਦੀ ਬੈਸਟ ਡਾਕਟਰਸ ਵੈਦਰ ਦੀ ਬੈਸਟ ਇੰਜੀਨੀਅਰਸ ਬਿਜ਼ਨਸਮੈਨ ਹੁਣ ਤੁਹਾਡੇ ਸਾਹਮਣੇ ਅੱਜ ਦੇ ਚੀਫ ਗੈਸਟ ਬੈਠੇ ਨੇ ਤੁਸੀਂ ਦੇਖੋ ਇਹਨਾਂ ਦੀ ਸਕਸੈਸਫੁਲ ਸਟੋਰੀ ਇਜ਼ ਵਨ ਆਫ ਦੀ ਟੋਪ ਪੰਜਾਬੀ ਕਹਿ ਲਓ ਇੰਡੀਅਨ ਕਹਿ ਲਓ ਸਕਸੈਸਫੁਲ ਐਂਟਰਪ੍ਰਨਰ ਇੱਕ ਸਕਸੈਸਫੁਲ ਬਿਜ਼ਨਸ ਰੋਲ ਮਾਡਲ ਨੇ ਜਿਨ੍ਹਾਂ ਨੂੰ ਦੇਖ ਕੇ ਸਾਨੂੰ ਵੀ ਸ਼ੁੱਡ ਫੀਲ ਪ੍ਰਾਈਡ ਕਿ ਅੱਜ ਇਹ ਹਿੰਦੁਸਤਾਨ ਦੇ ਅਮੈਰੀਕਾ 'ਚ ਬੈਠੇ ਬਹੁਤ ਵੱਡੇ ਅੰਬੈਸਡਰ ਨੇ ਸਾਡੇ ਸੂਬੇ 'ਚ ਪੰਜਾਬੀਆਂ ਜਾਂ ਸਿੱਖ ਕਮਿਊਨਿਟੀ ਤੋਂ ਵੱਡਾ ਨੈਸ਼ਨਲਿਸਟ ਕੋਈ ਨਹੀਂ ਸਾਰੇ ਵਰਲਡ ਦੇ ਵਿੱਚ ਸਿੱਖ ਪੱਗ ਦੇਖ ਕੇ ਲੋਕ ਕਹਿੰਦੇ ਹਿੰਦੁਸਤਾਨੀ ਜਾ ਰਿਹਾ ਇੰਡੀਅਨ ਜਾ ਰਿਹਾ ਸੋ ਵੀ ਕੈਰੀ ਦੀ ਫਲੈਗ ਆਫ ਇੰਡੀਆ ਆਲ ਓਵਰ ਦੀ ਵਰਲਡ ਪੰਜਾਬੀ ਬਿਲਕੁਲ ਸੈਸ਼ਨਿਸਟ ਨਹੀਂ ਚਾਹੁੰਦੇ ਅਸੀਂ
वखरापन बिल्कुल नहीं चाहते। जिन्ना साडा सूबा हिंदुस्तान लई एक एसेट है, नॉट ओनली फ्रॉम फूड ग्रेन्स, असी हिंदुस्तान की ढाल, असी वैसटर्न बॉर्डर बचा के बैठे हैं। सो मैं नौजवानों, मैं थोनू रिक्वेस्ट करदा, अपील करदा कि तुसी वट एवर फील्ड यू अडोप्ट उहदे च एक्सीलेंस अडोप्ट करो। एक्सीलेंस किदा होगी? देर इज नो शॉर्टकट ऑफ हार्ड वर्क। तुसी चुटकी मारा कुछ नहीं होना। जिन्हें बच्चों पोजिशन लिया ने उन्होंने पुछ के देखो, दे हैव टू बर्न मिडनाइट ऑयल। मैं जो यूपीएससी के एग्जाम की तैयारी की थी, एक मैं बहुत सीनियर अफसर को गया, मैं सर की मार्गदर्शन है? वो कहते देखो लंबा छोड़ा मार्गदर्शन नहीं है। यूपीएससी का एग्जाम इज द टफेस्ट एग्जामीनेशन इन इंडिया। वो कोई भी चीज़ में पहला हॉरिजेंटली पढ़ो, फिर उन्होंने वर्टिकली पढ़ो। You should know something about everything and then everything about everything. If you work with this spirit, you can achieve any target, whether sports, whether academics, whether cultural activity. I wish you, all of you, grand success in your future career aspects. Thank you so much. Jai Hind.